ਬਹੁਤ ਪੇਨ ਸੀ ਨਾ ਬਹੁਤ ਜ਼ਿਆਦਾ ਜੀ, ਮੇਰੇ ਤੋਂ ਲੇਟ ਨਹੀਂ ਮਤਲਬ ਅਸੀਂ MRI ਕਰਦੇ ਸੀ, MRI ਵੀ ਨਹੀਂ ਹੋਈ ਸੀ ਬਿਲਕੁਲ। ਮੇਰੇ ਬੈਕ 'ਚ ਇੰਜੈਕਸ਼ਨ ਹਾਂ ਐਪੀਡਿਊਰਲ ਦਾ ਲਾ ਕੇ ਫਿਰ MRI ਹੋਈ। ਐਪੀਡਿਊਰਲ ਵੀ ਫੇਲ ਹੋ ਗਿਆ, ਫਿਰ ਸਾਡਾ ਸਪਾਈਨਲ ਐਨਸੀਜ਼ੀਆ ਦੇਣਾ ਪਿਆ ਸੀਗਾ। ਐਪੀਡਿਊਰਲ ਫਸਟ ਟਾਈਮ ਲਾਇਆ ਸੀ, ਉਹ ਫੇਲ ਹੋ ਗਿਆ, ਉਹਦੇ ਤੋਂ ਪੇਨ ਕੰਟਰੋਲ ਨਹੀਂ। ਫਿਰ ਅਸੀਂ ਕਦੋਂ ਸਪਾਈਨਲ ਤਾਂ ਕਿ ਪੂਰਾ ਐਨਸਟਾਈਲ ਹੋ ਜਾਏ ਤਾਂ ਅਸੀਂ MRI ਕਰ ਸਕੇ। ਤੇ ਉਸ ਦੇ ਬਾਅਦ ਆਪਾਂ ਆਪਰੇਸ਼ਨ ਕੀਤਾ। ਤੇ ਹਾਊ ਡੂ ਯੂ ਫੀਲ ਨਾਓ? Do you have any pain? No, there's no Just pain. only little bit pain, but That's okay. And then you're walking. yeah. You could walk when you came here. You could walk. Okay. मैंने मेरा पिछला चीरा देखना है। इसीलिए ये सारा इंसिजन वन स्टिच था। ये पट्टी फिर से करवा देना, ठीक है इनकी।